ਤੇ ਬ੍ਰੇਕ ਤੋਂ ਬਾਅਦ ਸਵਾਗਤ ਹੈ ਜੀ ਸਾਰੇ ਦਰਸ਼ਕਾਂ ਦਾ ਔਰ ਵਿਚਾਰ ਵਟਾਂਦਰਾ ਅੱਜ ਅਸੀਂ ਕਰ ਰਹੇ ਹਾਂ ਜੀ ਕਿਸ ਤਰੀਕੇ ਦੀ ਸਮੱਸਿਆ ਜਿਹੜੀ ਹੈ ਖੜੀ ਹੋਈ ਹੋਈ ਹੈ ਇੰਟਰਨੈਸ਼ਨਲ ਪਲੇਟਫਾਰਮ ਦੇ ਉੱਤੇ। ਅਸੀਂ ਨਸ਼ਿਆਂ ਦੀ ਗੱਲ ਕਰਦੇ ਹਾਂ ਤਾਂ ਸਾਡਾ ਜਿਹੜਾ ਜ਼ਿਹਨ ਹੋਇਆ ਉਹ ਚਲੇ ਜਾਂਦਾ ਪੰਜਾਬ ਦੇ ਵੱਲ। ਪੰਜਾਬ ਦੇ ਵਿੱਚ ਵਾਕਈ ਹੀ ਨਸ਼ਿਆਂ ਦੀ ਜੇਕਰ ਗੱਲ ਕਰੀਏ, ਜਵਾਨੀ ਦੀ ਜੇਕਰ ਗੱਲ ਕਰੀਏ, ਤਾਂ ਉੱਥੇ ਅਸੀਂ ਹਮੇਸ਼ਾ ਆਪਣੀ ਪ੍ਰਤੀਕਿਰਿਆ ਲੈ ਕੇ ਸਾਹਮਣੇ ਆਉਂਦੇ ਹਾਂ। ਲੇਕਿਨ ਉਹਦਾ ਕੀ ਜੋ ਕਿ ਸਮੱਸਿਆ ਆਪਣੇ ਹੀ ਮੁਲਕ ਦੇ ਵਿੱਚ ਬਣੀ ਹੋਈ ਹੈ, ਯਾਨੀ ਕਿ ਨੌਰਥ ਅਮੈਰੀਕਾ ਦੀ ਜੇਕਰ ਗੱਲ ਕਰੀਏ, ਅਮੈਰੀਕਾ ਦੀ ਗੱਲ ਕਰੀਏ, ਇੱਥੇ ਦੇ ਸੂਬਿਆਂ ਦੀ ਗੱਲ ਕਰੀਏ, ਤਾਂ ਇੱਥੇ ਕੀ ਹਾਲਾਤ ਨੇ? ਕੀ ਅਸੀਂ ਆਪਣੀ ਨਵੀਂ ਪਨੀਰੀ ਨੂੰ ਜੋੜ ਪਾ ਰਹੇ ਹਾਂ ਜਿਹੜੇ ਸਾਡੇ ਰਿਲੀਜੀਅਸ ਐਸਪੈਕਟਸ ਨੇ, ਜਿਹੜੇ ਸਾਡੇ ਰਿਲੀਜੀਅਸ ਬੋਡੀਜ਼ ਨੇ, ਕਿ ਉਹਨਾਂ ਦੀ ਮੈਨੇਜਮੈਂਟ ਦੇ ਵਿੱਚ ਉਹ ਐਂਟਰ ਹੋ ਰਹੇ ਨੇ, ਕਿਹੜੀ ਕਿਹੜੀ ਗੱਲਾਂ ਦੀ ਲੋੜ ਹੈਗੀ ਜੇਕਰ ਅਸੀਂ ਚਾਹੁੰਦੇ ਹਾਂ ਕਿ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਦਿਨ ਅਜਿਹਾ ਵੀ ਆਏ ਕਿ ਉਸ ਵਾਈਟ ਹਾਊਸ ਦੇ ਵਿੱਚ ਸਾਨੂੰ ਪੱਗ ਦਿਸੇ, ਸਾਨੂੰ ਇੰਨੀ ਜ਼ਿਆਦਾ ਤਾਦਾਦ ਦੇ ਵਿੱਚ ਉੱਥੇ ਪੰਜਾਬੀਅਤ ਦੇਖੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਹਿ ਸਕੀਏ ਕਿ ਅਮਰੀਕਾ ਦੇ ਵਿੱਚ ਵੀ ਅਸੀਂ ਆਪਣੇ ਹਿੰਮਤ ਦੇ ਸਦਕਾ, ਆਪਣੇ ਇੰਟਲੈਕਚੁਅਲ ਲੈਵਲ ਦੇ ਸਦਕਾ, ਆਪਣੇ ਹਾਰਡਵਰਕਿੰਗ ਦੇ ਸਦਕਾ ਬੋਲਬਾਲਾ ਕਰ ਪਾਏ ਹਾਂ। ਕਿਹੜੀ ਕਿਹੜੀ ਗੱਲਾਂ ਦੀ ਲੋੜ ਹੈਗੀ ਕਿ ਹਜੇ ਵੀ ਅਮੈਰੀਕਾ ਦੇ ਵਿੱਚ ਅਸੀਂ ਇਹਨਾਂ ਗੱਲਾਂ ਨੂੰ ਅਮਲੀ ਜਾਮਾ ਨਹੀਂ ਪਹਿਨਾ ਪਾ ਰਹੇ, ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਡੇ ਵਿਚਾਰ ਮੈਂ ਵੇਖ ਪਾ ਰਿਹਾ, ਕਾਫੀ ਸਾਰੀ ਕਾਲਸ ਇਸ ਮੁਤਲਕ ਮੈਨੂੰ ਆ ਰਹੀਆਂ ਹਨ, ਲੈਂਦੇ ਹਾਂ ਤੁਹਾਡੇ ਵਿਚਾਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਵਾਲੇ ਸਤਿ ਸ਼੍ਰੀ ਅਕਾਲ, ਹਰਦੀਪ ਸਿੰਘ ਅਰੋੜਾ, ਕੈਲੀਫੋਰਨੀਆ ਤੋਂ ਬੋਲ ਰਹੇ ਹਾਂ ਜੀ। ਅਰੋੜਾ ਜੀ, ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਮੁੱਦਾ ਹੈ, ਪਰ ਮੇਰਾ ਕਹਿਣਾ ਹੈ ਕਿ ਬੈਡ ਹੈਬਿਟਸ ਨੂੰ ਇਨਕਲਕੇਟ ਕਰਨਾ ਬੜਾ ਸੌਖਾ ਹੁੰਦਾ ਹੈ ਔਰ ਚੰਗੀਆਂ ਆਦਤਾਂ ਸਿੱਖਣੀਆਂ ਬਹੁਤ ਮੁਸ਼ਕਲ ਹੁੰਦੀਆਂ ਜੀ ਜੀ। ਸਾਡਾ ਯੂਥ ਅੱਜ ਕੱਲ੍ਹ ਜਿਹੜਾ ਹੈਗਾ ਉਹ ਬਾਲੀਵੁੱਡ ਨੂੰ ਜ਼ਿਆਦਾ ਨਕਲ ਕਰਦਾ, ਜਾਂ ਨਾ ਕਿ ਸਿੱਖ ਗੁਰੂਆਂ ਦੀਆਂ ਸਿੱਖ ਧਰਮ ਦੀਆਂ ਸਿੱਖਿਆਵਾਂ 'ਤੇ ਨਹੀਂ ਚੱਲਦਾ ਜੀ। ਔਰ ਚੈਰਿਟੀ ਬਿਗਿਨਸ ਐਟ ਹੋਮ, ਤੁਹਾਡੇ ਚੈਨਲ 'ਤੇ ਤੁਸੀਂ ਬਹੁਤ ਵਧੀਆ ਮੁੱਦਾ ਛੇੜਿਆ, ਪਰ ਆਪਣੇ ਹੀ ਤੁਹਾਡੇ ਚੈਨਲ ਦੇ ਉੱਤੇ ਗਨ ਵਾਇਲੈਂਸ ਵਾਲੇ ਗਾਣੇ ਆਉਂਦੇ ਹੈ ਜੀ, ਔਰ ਤੁਹਾਡੀ ਤੁਸੀਂ ਬੋਲ ਕੇ ਹਟੇ ਹੋ, ਤੁਹਾਡੇ ਬਾਅਦ ਐਡ ਆਈ ਹੈ ਜੀ ਗਨ ਵਾਇਲੈਂਸ ਵਾਲੇ ਗਾਣੇ ਦੀ ਜੀ ਜੀ। ਸੋ ਮੈਨੂੰ ਪਤਾ ਹੈ ਕਿ ਚੈਨਲ ਜਿਹੜੇ ਡਿਪੈਂਡ ਕਰਦੇ ਹੁੰਦੇ ਐਡਵਰਟਾਈਜ਼ਮੈਂਟ ਦੇ ਉੱਤੇ, ਉਹਨਾਂ ਨੂੰ ਚਾਹੀਦਾ ਹੈ ਮਾਲੀ ਸਹਾਇਤਾ, ਚਾਹੀਦੀ ਹੈ ਮਾਲੀ ਪੈਸੇ ਚਾਹੀਦੇ ਆ ਉਹਨਾਂ ਨੂੰ ਜੀ ਜੀ ਚੈਨਲ ਚਲਾਉਣ ਵਾਸਤੇ, ਪਰ ਚੈਨਲ ਨੂੰ ਸਿਰਫ ਫ੍ਰੀ 'ਚ ਹੀ ਨਹੀਂ ਕਰਨਾ ਚਾਹੀਦਾ, ਆਪ ਵੀ ਐਕਟ ਪੋਨ ਕਰਨਾ ਚਾਹੀਦਾ, ਸਿਲੈਕਟਿਵ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਗਾਣੇ ਚੁਣਨ ਲੱਗ। ਆਈ ਐਗਰੀ। ਸੋ ਚੈਨਲ ਕਈ ਗੱਲਾਂ ਇਹੋ ਜਿਹੀਆਂ ਕਰਦਾ ਹੈ ਪ੍ਰੋਗਰਾਮ ਦੇ ਮੁੱਦੇ 'ਤੇ, ਪਰ ਤੁਸੀਂ ਆਪਣੇ ਪ੍ਰੋਗਰਾਮ ਆਪ ਵੀ ਦੇਖ ਲਿਆ ਕਰੋ ਕਦੀ ਕਦੀ। ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਾਂਜੀ, ਸਤਿ ਸ਼੍ਰੀ ਅਕਾਲ ਭਾਈ ਸਾਹਿਬ ਜੀ, ਮੈਂ ਸਤਵਿੰਦਰ ਸਿੰਘ ਬੋਲ ਰਿਹਾ ਜੀ। ਜੀ ਸਤਵਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਡਾਲਸ ਟੈਕਸਸ ਤੋਂ ਜੀ। ਬਾਕੀ ਤੁਸੀਂ ਸਾਰਾ ਕੁਛ ਕਾਲਰਾਂ ਨੇ ਕਲੀਅਰ ਕਰ ਦਿੱਤਾ ਹੈ, ਸਾਡੀ ਜਿਹੜੀ ਯੂਥ ਆ ਇਹਨਾਂ ਨੂੰ ਕੋਸ਼ਿਸ਼ ਕਰੀਏ ਕਿ ਜਿਹੜੀ ਪਬਲਿਕ ਆ, ਲੋਕ ਆ, ਸੰਗਤ ਆਵਾਜ਼ ਉਠਾਵੇ ਕਿ ਜਿੱਦਾਂ 50-50% ਸਾਡੀਆਂ ਗੁਰਦੁਆਰਿਆਂ ਦੀ ਜਿਹੜੀਆਂ ਕਮੇਟੀਆਂ ਨੇ ਉਹਦੇ ਵਿੱਚ ਇੱਥੋਂ ਦੀ ਸਾਡੀ ਬੋਰਨ ਯੂਥ ਆ ਉਹਨਾਂ ਨੂੰ ਉਹਨਾਂ ਦੀ ਇਨਰੋਲਮੈਂਟ ਹੋਵੇ ਜੀ ਜੀ। ਜਿਹੜੀਆਂ ਸਾਡੀਆਂ ਕਲਚਰਲ ਸੋਸਾਇਟੀਆਂ ਨੇ ਉਹਨਾਂ ਦੇ ਵਿੱਚ ਇੱਥੋਂ ਦੀ ਬੋਰਨ ਜਿਹੜੀ ਸਾਡੀ ਯੂਥ ਆ ਉਹਨਾਂ ਦੀ 50% ਇਨਰੋਲਮੈਂਟ ਹੋਵੇ ਜੀ। ਜਿਹੜੇ ਸਪੌਂਸਰ ਨੇ ਜਿਹੜੇ ਇਹਨਾਂ ਨੂੰ ਡੋਨੇਟ ਕਰਦੇ ਨੇ ਉਹ ਇਹ ਆਪਣੀ ਸ਼ਰਤ ਰੱਖਣ ਵਿੱਚ ਕਿ ਅਸੀਂ ਤੁਹਾਨੂੰ ਚੈੱਕ ਤਾਂ ਹੀ ਲਿਖ ਕੇ ਦੇਵਾਂਗੇ ਜੇ ਤੁਸੀਂ ਇੱਥੋਂ ਦੀ ਯੂਥ ਦੀ ਇਨਰੋਲਮੈਂਟ ਵਿੱਚ ਤੁਸੀਂ ਕਰੋਗੇ। ਕਰੈਕਟ, ਗੁੱਡ ਸਟੈਪ, ਬਿਲਕੁਲ ਜੀ, ਬਿਲਕੁਲ। ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ ਜੀ। ਆਈ ਥਿੰਕ ਇਟ ਇਜ਼ ਅ ਵੈਲਿਡ ਪੁਆਇੰਟ, ਬਹੁਤ ਅੱਛਾ ਇਹਨਾਂ ਨੇ ਪੁਆਇੰਟ ਰੇਜ਼ ਕੀਤਾ ਕਿ ਅਗਰ ਆਪਾਂ ਇਹ ਅਮੈਂਡਮੈਂਟਸ ਲੈ ਕੇ ਆਵਾਂਗੇ ਤਾਂ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੁਰਦੁਆਰੇ ਦੀ ਮੈਨੇਜਮੈਂਟ ਦੇ ਵਿੱਚ ਬੱਚੇ ਵਿਖਣਗੇ, ਉਹਨਾਂ ਦਾ ਜਿਹੜਾ ਰੋਲ ਹੈ, ਉਹਨਾਂ ਦੀ ਜਿਹੜੀ ਰਿਸਪੋਂਸੀਬਿਲਟੀਜ਼ ਹੈ ਗੁਰਦੁਆਰਿਆਂ ਦੀ ਮੈਨੇਜਮੈਂਟ ਦੇ ਵਿੱਚ ਉਹ ਵੇਖਣ ਨੂੰ ਮਿਲ ਸਕਦੀ ਹੈ, ਤਾਂ ਕਿ ਉਹਨਾਂ ਦਾ ਦਿਮਾਗ ਇਸ ਪਾਸੇ ਲੱਗੇ ਔਰ ਕਿਸ ਔਰ ਕਿਸੇ ਪਾਸੇ ਉਹ ਸੋਚ ਨਾ ਪਾਉਣ। ਜੇਕਰ ਤੁਹਾਨੂੰ ਅੱਜ ਦਾ ਮੁੱਦਾ ਲੱਗਿਆ ਹੋਣਾ ਕਿ ਵਾਕਈ ਇਸ ਮੁੱਦੇ ਦੇ ਵਿੱਚ ਅਸੀਂ ਉਹ ਗੱਲਾਂ ਕੀਤੀਆਂ ਹਨ ਜੋ ਇੰਟਰਨੈਸ਼ਨਲ ਪਲੇਟਫਾਰਮ ਦੇ ਉੱਤੇ ਹੋਣੀ ਚਾਹੀਦੀਆਂ ਸਨ, ਔਰ ਜੋ ਗੱਲਾਂ ਨਹੀਂ ਹੋ ਸਕੀਆਂ ਉਹ ਵੀ ਤੁਸੀਂ ਮੈਨੂੰ ਲਿਖ ਸਕਦੇ ਹੋ, ਹੇਠ ਲਿਖੀ ਈਮੇਲ ਆਈ ਡੀ ਦੇ ਉੱਤੇ info@justbroadcasting.com, harkirat@justbroadcasting.com ਦੇ ਉੱਤੇ ਆਪਣੇ ਵੈਲਿਊਬਲ ਫੀਡਬੈਕ ਕਮੈਂਟਸ ਮੈਨੂੰ ਇਸ ਮੇਲ ਦੇ ਉੱਤੇ ਲਿਖ ਸਕਦੇ ਹੋ। ਫਿਲਹਾਲ ਅੱਜ ਦੇ ਮੁੱਦੇ ਦੇ ਵਿੱਚ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹੁੰਦਾ। ਧੰਨਵਾਦ, ਸਤਿ ਸ਼੍ਰੀ ਅਕਾਲ, ਰੱਬ ਰਾਖਾ।